मैं सरदार जसवंत सिंह चीमा जिला प्रधान अकाली दल अमृतसर उन्होंने खिलाफ दरखास्त देने आई हाँ जो कि साढ़े ना धक्का होया पिछले काफ़ी सालों तो हों आ रहा पर हूँ तो मेरी बेटी से गल पहुँच गई सी जिहड़ा ये लड़की तो मेरे इल्जाम ला रही है मेरा ख्याल है भी लड़की उदों वो नक भी नहीं पहुँच सकती जदों का इन्हों का घर तक आने जाना मेरा मैं 2010 तो इन्हों मतलब इन्होंने मेरे ना विआह का झूठा ला लारा ला के मेरे ना रिश्ता बना के रखा रिलेशन सहमति नाल वो मेरा कोई जबरदस्त नहीं सी कोई ओके तो मैं तो एक परिवार के नाते परिवारक संबंध के नाते जाता सी 19 मई नूं इन्हें मेरी बेटी नाल मतलब छेड़छाड़ की गलत वर्डिंग यूज की जो कि मैं इतने नहीं दस सकती क्योंकि मेरी बेटी अनमैरिड है मैं वो मैरिज करनी हाँ मैं दस नहीं सकती मैं पिछले इन्ने दिनों तो सुती तक नहीं हैगी इन्हें एक बार मेरे तो पहला भी 2015 च एक एलीगेशन लाता सी दरखास्त दी सी कि मेरी लड़की नाल इन्हें छेड़छाड़ की है उदू बाद ने माफ़ी मंगी वो मैं लिखती रूप चो मैं लभ के वो दिखा दूँ प्रशासन ये कह दिता सी मेरी भाभी है वो बच्चे है वह भी घर वाला मर गया वह हसबेंड नहीं है तो मैं मतलब मैनू मैं मजबूर हाँ बस एक बार वो बच्चे सैटल हो जाए इदा करद्या करता पूरी लाइफ मेरी खत्म हो गई ये ना मेरी जान पछाण 15 साल के करीब है ये बीबी के अनेक केसों के मैं साथ दिता ये बीबी ने मेरे पता नहीं किन्ने कु पैसे जड़े आ मैं कापी पर लिखे आ जड़े इन्हें मेरे देने इतना तुम भी अवैध संबंध रखते हो ठीक है जी तुहाडे हसबेंड कितने ये जी कह रही है ना अज इन्हें मेरे पर इल्जाम लाया कि पहला इन्हें यदा घर वाला भुपिंदर सिंह तो जोड़ा राजस्थान रहा वो उत्ते भी इन्हें इल्जाम अपनी बेटी का ही लाता सकी बेटी का सके बाप का क्योंकि वह बंदे का फोन नंबर मेरे को हैगा अगर प्रशासन कहूगा तो मैं फोन नंबर से गल भी करा दूँ अज 19 तरीक की तुम गल कर रहे हो तुम कहीं पहले नहीं नज़र आया भी बंदा वो बंदा ठीक नहीं है तो अपनी जवान धी है जवान धी के बावजूद भी तुम उन्होंने घर वाड़ रहे हो ये बीबी इदा दी है यद को हज़ार रिकॉर्डिंग मेरिया ब्लैकमेल कर जिद सोचती है भी बंद ब्लैकमेल किया जाए ना मनण योग घटना से जो इन्होंने की घलौनी घटना मैं तो इस कहूँगी भी कोई जानवर भी अपने बच्चे इदा नहीं करता वो कोई नाबालक जिद मेरे वैध संबंध बन गए वो चार बच्चों की माँ है वो वड्डी बेटी जिहड़ी आ वो मेरे ख्याल 27 साल की वो कोई वो जे हुण मान लिया जाए मेकअप करके वो अपने आप नूं उम्र छोटी दसदी फिरे वो कि नाबालक तो है नहीं असल दे विच ये करदे ने साडी गली दे विच भी एक बंदे दीआं इन्हां ने लत्तां वढवा दित्तियां सीगियां पूरा लुधियाणा शहर जाणदा इस गल्लों एक बार अपनी उत्ते नजायज़ गोली चलवाई इन्हां ने नजायज़ असले तो पर इन्हां ते कोई भी किसी किस्म की कार्रवाई नहीं हुंदी ये तां एलीगेशन जो मर्जी है ये आदतां जदों बंदे ते किसी दे पैसे टप्पणे आ जां किसी नूं ब्लैकमेल करना तो उहदे ते इल्जाम ला दो 19 तरीक नूं सवेरे इन्हें मेरी बेटी नूं मतलब कहा कि जे तू केस सॉर्ट आउट करवाना ना तो तू मेरे ना रिलेशन बना तो मिनटा के तेरा केस सॉर्ट आउट हो जाएगा कि मैं तुम्हें दसाँगा कल मेरे ते थोड़ा इल्जाम लाया लड़की का उत्त एक गिरधारी ला ला वो गिरधारी लाड़ के मुंडे लाता वो भी उन्हें मेरी लड़की ने छेड़िया सत श्रीकाल जी तुम वेख रहे हो लुधियाना लाइव तो मैं रमनदीप सिंह औलख इस वक्त खड़े हैं असं सी पी ऑफिस के बाहर जिते कि एक लेडीज़ आई ने दरखास्त देने लिया है गलबात जान लेने कि है पूरा मामला सत श्रीकाल जी की नाम दर्ज मेरा नाम सिमरन कौर सिमरन जी तुम इस टाइम सी पी ऑफिस आए हो किस गल नूं किस मैटर से आए हो कि दरखास्त देना है मैं सरदार जसवंत सिंह चीमा जिला प्रधान अकाली दल अमृतसर उन्होंने खिलाफ दरखास्त देने आई हाँ जो कि साढ़े ना धक्का होया पिछले काफ़ी सालों तो हुंदा आ रहा पर हुण तो मेरी बेटी ते गल पहुँच गई सी तां हुण मेरे को बर्दाश्त नहीं होया इस गल करके मैं इत्थे दरखास्त देने आई हाँ तो मेरी हैल्प की जाए मैं सारे प्रशासन नूं सब नूं मैं गुजारिश करदी हाँ कि प्लीज़ मेरी हैल्प करो किस तरह का धक्का होया दस सकदे हो कुछ उहदा हाँ जी मैं 2010 तो इन्हां नाल मतलब इन्हां ने मेरे नाल विआह दा झूठा लारा ला के मेरे नाल रिश्ता बना के रख्या 2010 तो हुण 19 मई तक 2023 तक इस तरह ही चलता आया जबकि 19 मई नूं इन्हें मेरी बेटी नाल मतलब छेड़छाड़ की गलत वर्डिंग यूज़ की जो कि मैं इत्थे नहीं दस सकती क्योंकि मेरी बेटी अनमैरिड है मैं उहदी मैरिज करनी हाँ तो उस दिन तो मेरा मन मतलब मैं दस नहीं सकती मैं पिछले इन्ने दिनों तो सुती तक नहीं हैगी 13 साल का रिलेशन है तुम कहने 13 साल तो लारा लारा के रखे तुम 13 साल बाद जा खुली तुम्हारी पहला क्यों नहीं तुम नज़र आया भी इन्ने चिर तो लारा लग रहा मैंने जो नज़र आता से ना ये कह दिता सी मेरी भाभी है वह बच्चे है वह भी घर वाला मर गया वह हसबेंड नहीं है
ਤੇ ਮੈਂ ਮਤਲਬ ਮੈਨੂੰ ਮੈਂ ਮਜਬੂਰ ਆ ਬਸ ਇੱਕ ਵਾਰੀ ਉਹਦੇ ਬੱਚੇ ਸੈਟਲ ਹੋ ਜਾਣ ਇਦਾਂ ਕਰਦੇ ਕਰਦਾ ਪੂਰੀ ਲਾਈਫ ਮੇਰੀ ਖਤਮ ਹੋ ਗਈ ਤੁਸੀਂ ਇੱਕ ਤਰ੍ਹਾਂ ਤੁਸੀਂ ਵੀ ਅਵੈਧ ਸੰਬੰਧ ਰੱਖੇ ਨੇ ਠੀਕ ਹੈ ਜੀ ਤੁਹਾਡਾ ਤੁਹਾਡੇ ਹਸਬੈਂਡ ਕਿੱਥੇ ਨੇ ਮੇਰੇ ਹਸਬੈਂਡ ਨਹੀਂ ਹੈਗੇ ਮੇਰੇ ਹਸਬੈਂਡ ਪਹਿਲਾਂ ਮੈਰਿਡ ਸੀਗੇ ਮੇਰੇ ਹਸਬੈਂਡ ਤਾਂ ਮਤਲਬ ਮੇਰੀ ਹਸਬੈਂਡ ਨਾਲ ਮੇਰੀ ਇਸ ਤਰ੍ਹਾਂ ਤੌਰ 'ਤੇ ਲੀਗਲੀ ਤੌਰ 'ਤੇ ਮੈਰਿਜ ਹੀ ਨਹੀਂ ਹੋਈ ਸੀ ਮੇਰੇ ਬੱਚੇ ਜ਼ਰੂਰ ਨੇ ਪਰ ਲੀਗਲ ਤੌਰ 'ਤੇ ਮੇਰੇ ਹਸਬੈਂਡ ਨਾਲ ਮੇਰੀ ਮੈਰਿਜ ਨਹੀਂ ਹੋਈ ਸੀਗੀ ਕਿਉਂਕਿ ਉਹਨਾਂ ਦੇ ਉੱਥੇ ਬੱਚੇ ਨਹੀਂ ਸੀ ਤਾਂ ਉਹ ਵਾਪਸ ਆਪਣੀ ਪਤਾ ਨਹੀਂ ਵਾਈਫ ਕੋਲ ਗਏ ਨੇ ਜਾਂ ਕਿੱਥੇ ਨੇ ਉਸ ਤੋਂ ਬਾਅਦ ਮੈਨੂੰ ਤਕਰੀਬਨ ਜਦੋਂ ਮੇਰੀ ਬੇਟੀ ਹੋਈ ਆ ਉਸ ਤੋਂ ਬਾਅਦ ਤਕਰੀਬਨ ਮੇਰਾ ਉਹਨਾਂ ਨਾਲ ਰਿਸ਼ਤਾ ਖਤਮ ਹੋ ਗਿਆ ਸੀ ਅੱਜ ਤੁਸੀਂ ਕੰਪਲੇਂਟ ਕਰਨ ਆਏ ਹੋ ਮੇਨ ਮੁੱਦਾ ਕੀ ਆ ਮੇਨ ਮੁੱਦਾ ਇਹੀ ਹੈ ਕਿ ਮੇਰੀ ਬੇਟੀ ਤੱਕ ਗੱਲ ਪਹੁੰਚ ਗਈ ਸਾਰੀ ਪੂਰੀ ਲਾਈਫ ਮੇਰੇ ਇਸ ਤਰ੍ਹਾਂ ਦੀ ਗੱਲ ਪਹੁੰਚ ਗਈ ਦੱਸ ਸਕਦੇ ਜਾਣਕਾਰੀ ਦੇ ਸਕਦੇ ਦੱਸ ਸਕਦੇ ਆ ਮੇਰੀ ਬੇਟੀ ਨੂੰ ਇਹਨਾਂ ਨੇ ਸਾਫ਼ ਸਾਫ਼ ਕਿਹਾ ਕੋਈ ਕੇਸ ਦੇ ਮੈਟਰ ਤੇ ਮੇਰੀ ਬੇਟੀ ਨੇ ਕਿਹਾ ਅੰਕਲ ਜੀ ਮੇਰਾ ਕੇਸ ਸੋਰਟ ਆਊਟ ਕਰਵਾ ਦਿਓ ਇਹਨਾਂ ਨੇ ਕਿਹਾ ਕਿਹੜਾ ਕੇਸ 2017 'ਚ ਕਿਸੇ ਮੁਲਾਜ਼ਮ ਦੇ ਨਾਲ ਨਾ ਲੇਡੀਜ਼ ਮੁਲਾਜ਼ਮ ਨਾਲ ਉਹ ਵੀ ਇਹਨਾਂ ਨੂੰ ਹੀ ਜਸਵੰਤ ਸਿੰਘ ਚੀਮਾ ਜੀ ਨੂੰ ਉਹਦਾ ਫੋਨ ਆਇਆ ਸੀ ਤਾਂ ਇਹਨਾਂ ਨੇ ਮੇਰੀ ਬੇਟੀ ਨੂੰ ਮਤਲਬ ਉਸ ਜੰਗਲ 'ਚ ਫਸਾ ਤਾ ਇਹਨਾਂ ਨੇ ਥਾਣੇ ਭੇਜ ਤਾ ਕਹਿੰਦੇ ਵੀ ਉਹ ਤਾਂ ਲੇਡੀਜ਼ ਮੁਲਾਜ਼ਮ ਹੈ ਤੂੰ ਉੱਥੇ ਚਲੇ ਜਾ ਉੱਥੇ ਉਸ ਤੋਂ ਬਾਅਦ ਫਿਰ ਮਤਲਬ ਉਹਨਾਂ ਨਾਲ ਕੋਈ ਤੂੰ ਮੈਂ ਹੋਈ ਇਹਨਾਂ ਨੇ ਰਾਤੋਂ ਰਾਤ ਸਾਡੇ 'ਤੇ FIR ਕਰਵਾ ਤੀ ਉਸ ਵਿੱਚ ਵੀ ਜਸਵੰਤ ਸਿੰਘ ਚੀਮਾ ਦਾ ਹੀ ਹੱਥ ਸੀ ਇਹਨਾਂ ਨੇ ਹੀ ਕਰਵਾਈ ਆ ਇਹਨਾਂ ਦੇ ਹੀ ਫੋਨ 'ਤੇ ਫੋਨ ਆਇਆ ਸੀਗਾ ਕਿਉਂਕਿ ਸ਼ੁਰੂ ਤੋਂ ਹੀ ਮੇਰੇ ਬੱਚਿਆਂ ਨੂੰ ਜੰਗਲ 'ਚ ਫਸਾਉਂਦਾ ਆ ਰਿਹਾ ਸੀਗਾ ਅਤੇ ਮੈਨੂੰ ਨਹੀਂ ਸੀ ਪਤਾ ਕਿ ਅੱਜ ਕੀ ਮਾਮਲਾ ਅੱਜ ਇਹੀ ਮੈਟਰ ਆ ਕਿ 19 ਤਰੀਕ ਨੂੰ ਸਵੇਰੇ ਇਹਨੇ ਮੇਰੀ ਬੇਟੀ ਨੂੰ ਮਤਲਬ ਕਿਹਾ ਕਿ ਜੇ ਤੂੰ ਕੇਸ ਸੋਰਟ ਆਊਟ ਕਰਵਾਉਣਾ ਨਾ ਤਾਂ ਤੂੰ ਮੇਰੇ ਨਾਲ ਰਿਲੇਸ਼ਨ ਬਣਾ ਅਤੇ ਮਿੰਟਾਂ ਦੇ ਵਿੱਚ ਤੇਰਾ ਕੇਸ ਸੋਰਟ ਆਊਟ ਹੋ ਜਾਏਗਾ ਤੁਹਾਡੀ ਬੇਟੀ ਨੂੰ ਕਿਹਾ ਕਿੰਨੀ ਏਜ ਹੈ ਤੁਹਾਡੀ ਬੇਟੀ ਦੀ ਮੇਰੀ ਬੇਟੀ ਦੀ ਕਰੀਬ 20 ਅੱਛਾ ਇੱਕ 19 ਤਰੀਕ ਦੀ ਗੱਲ ਹੈਗੀ ਜਦੋਂ ਤੁਹਾਨੂੰ ਤੁਹਾਡੀ ਬੇਟੀ ਨੂੰ ਇੰਨੀ ਗੱਲ ਕਹੀ ਅਤੇ ਅੱਗੋਂ ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਮੇਰੇ ਵੱਲੋਂ ਮੈਨੂੰ 19 ਤਰੀਕ ਸਵੇਰੇ ਇਹ ਗੱਲ ਹੋਈ ਆ ਮੈਨੂੰ ਰਾਤ ਨੂੰ ਮੇਰੀ ਬੇਟੀ ਨੇ ਦੱਸਿਆ ਮੇਰੀ ਬੇਟੀ ਪੂਰਾ ਦਿਨ ਸਹਿਮੀ ਹੋਈ ਸੀ ਰਾਤ ਨੂੰ ਮੇਰੀ ਬੇਟੀ ਨੇ ਦੱਸਿਆ ਜਦੋਂ ਮੇਰੀ ਬੇਟੀ ਨੇ ਦੱਸਿਆ ਤਾਂ ਉਸੇ ਟਾਈਮ ਮੈਂ ਸਾਰਿਆਂ ਨੂੰ ਆਪਣੇ ਮੁਹੱਲੇ ਵਿੱਚ ਵੀ ਦੱਸਿਆ ਤਾਂ ਮੈਂ ਲੋਕਾਂ ਨੂੰ ਫੋਨ ਕਰਨੇ ਸ਼ੁਰੂ ਕੀਤੇ ਵੀ ਇਸ ਤਰ੍ਹਾਂ ਹੋ ਗਿਆ ਮੇਰੇ ਨਾਲ ਪਹਿਲਾਂ ਤਾਂ ਕਾਫੀ ਦੇਰ ਮੈਂ ਹੋਸ਼ ਵਿੱਚ ਨਹੀਂ ਆਈ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿਉਂਕਿ ਇਹ ਮਤਲਬ ਨਾ ਮੰਨਣ ਯੋਗ ਘਟਨਾ ਸੀ ਜੋ ਇਹਨਾਂ ਨੇ ਕੀਤੀ ਘਲੋਣੀ ਘਟਨਾ ਮੈਂ ਤਾਂ ਇਸ ਦਿਨ ਕਹੂੰਗੀ ਵੀ ਕੋਈ ਜਾਨਵਰ ਵੀ ਆਪਣੇ ਬੱਚੇ ਨਾਲ ਇੱਦਾਂ ਨਹੀਂ ਕਰਦਾ ਜਦੋਂ ਅੱਜ 19 ਤਰੀਕ ਦੀ ਤੁਸੀਂ ਗੱਲ ਕਰ ਰਹੇ ਹੋ ਤੁਹਾਨੂੰ ਕਦੇ ਪਹਿਲਾਂ ਨਹੀਂ ਨਜ਼ਰ ਆਇਆ ਵੀ ਉਹ ਬੰਦਾ ਠੀਕ ਨਹੀਂ ਹੈ ਅਤੇ ਆਪਣੀ ਜਵਾਨ ਧੀ ਹੈ ਜਵਾਨ ਧੀ ਦੇ ਬਾਵਜੂਦ ਵੀ ਤੁਸੀਂ ਉਹਨੂੰ ਘਰੇ ਵਾੜ ਰਹੇ ਹੋ ਉਸ ਟਾਈਮ ਜਿਸ ਟਾਈਮ ਦੀ ਮੈਨੂੰ ਘਰੇ ਵਾੜ ਰਹੀ ਹਾਂ ਨਾ ਉਸ ਟਾਈਮ ਮੇਰੀ ਬੇਟੀ 3 ਜਾਂ 4 ਸਾਲ ਦੇ ਕਰੀਬ ਸੀਗੀ ਇਹ ਮੈਂ ਇਹ ਕਹਿੰਦਾ ਸੀ ਮੇਰੇ ਬੱਚੇ ਆ ਪਰ ਮੈਨੂੰ ਥੋੜ੍ਹੀ ਪਤਾ ਸੀ ਅੱਜ ਵੀ ਸਵੇਰ ਦੀਆਂ ਮੈਨੂੰ ਧਮਕੀਆਂ ਦੇ ਰਿਹਾ ਕਿ ਇੱਦਾਂ ਨਾ ਕਰੀ ਤੂੰ ਮੀਡੀਆ ਸਾਹਮਣੇ ਨਾ ਆਈ ਤੂੰ ਇਸ ਤਰ੍ਹਾਂ ਨਾ ਕਰੀ ਤੂੰ ਉਸ ਤਰ੍ਹਾਂ ਨਾ ਕਰੀ ਕਿ ਮੈਂ ਤੇਰਾ ਪਰਿਵਾਰ ਪਾਲ ਦਿੱਤਾ ਮੈਂ ਇਸ ਤਰ੍ਹਾਂ ਕਰਤਾ ਮੈਂ ਲੋਕਾਂ ਨੂੰ ਇਸ ਤਰ੍ਹਾਂ ਕਹੂੰਗਾ ਮੈਂ ਤੇਰੀ ਹੈਲਪ ਕੀਤੀ ਆ ਕੁਛ ਆ ਠੀਕ ਆ ਜਦਕਿ ਮੇਰਾ ਪਰਿਵਾਰ ਕੀ ਸਿਰਫ ਮੇਰੀ ਮਦਰ ਦਾ ਘਰ ਹੈ ਆਪਣੀ ਮਦਰ ਦੇ ਘਰ ਰਹਿੰਦੀ ਹਾਂ ਮੈਂ ਸ਼ੁਰੂ ਤੋਂ ਉੱਥੇ ਹੀ ਰਹਿੰਦੀ ਹਾਂ ਤਾਂ ਤੁਸੀਂ ਉੱਥੇ ਆ ਕੇ ਦੇਖ ਸਕਦੇ ਹੋ ਵੀ ਉੱਥੇ ਕੀ ਬਣਿਆ ਹੋਇਆ ਹੈਗਾ ਤਾਂ ਕੀ ਹੈਗਾ ਤੁਸੀਂ ਇਹ ਦੱਸੋ ਜੀ ਚੀਮਾ ਜੀ ਦੀ ਗੱਲ ਕਰ ਰਹੇ ਹੋ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਉਹ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਹਨ ਕਿਉਂਕਿ ਮੇਰੇ ਨਾਲ ਇਕੱਲੀ ਨਾਲ ਧੱਕਾ ਨਹੀਂ ਹੋਇਆ ਬਹੁਤ ਲੋਕਾਂ ਨਾਲ ਧੱਕਾ ਕਰ ਰਹੇ ਆ ਉਹ ਹਾਂਜੀ ਕਾਫੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਨੇ ਚੀਮਾ ਜੀ ਦੀ ਗੱਲ ਕਰ ਰਹੇ ਠੀਕ ਹੈ ਜੀ ਇਹ ਦੱਸੋ ਕਿ ਤੁਸੀਂ ਮਾਨ ਸਾਹਿਬ ਨੂੰ ਇਸ ਚੀਜ਼ ਬਾਰੇ ਜਾਣਕਾਰੀ ਦਿੱਤੀ ਆ ਸਿਮਰਜੀਤ ਸਿੰਘ ਮਾਨ ਸਿੰਘ ਮਾਨ ਸਾਹਿਬ ਢਲੋਜੀ ਨੇ ਹਜੇ ਤੱਕ ਮਤਲਬ ਉਹਨਾਂ ਤੱਕ ਮੇਰੀ ਗੱਲ ਹੋ ਸਕਦਾ ਪਹੁੰਚ ਚੁੱਕੀ ਹੋਵੇ ਪਰ ਮੈਂ ਫਿਰ ਵੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਮੇਰੀ ਮਦਦ ਕੀਤੀ ਜਾਵੇ ਅਤੇ ਮੈਂ ਇਕੱਲੀ ਹਾਂ ਮੈਂ ਇਕੱਲੀ ਲੇਡੀਜ਼ ਹਾਂ ਮੇਰੀ ਮਦਦ ਕਰੋ ਪਲੀਜ਼ ਮੈਂ ਸਾਰੇ ਪ੍ਰਸ਼ਾਸਨ ਕੋਲੇ ਵੀ ਮੰਗ ਕਰਦੀ ਹਾਂ ਮੇਰੀ ਮਦਦ ਕਰੋ ਤੁਸੀਂ ਹੁਣ ਤੱਕ ਕਿਹੜੇ ਥਾਣੇ ਕੰਪਲੇਂਟ ਦੇ ਚੁੱਕੇ ਹੋ ਮੈਂ ਡਿਪਟੀ ਸਾਹਿਬ ਦੇ ਕੇ ਆਈ ਸੀ ਕਤਵਾਲੀ ਉੱਥੇ ਮੈਂ ਕੰਪਲੇਂਟ ਦੇ ਕੇ ਆਈ ਸੀਗੀ ਵੀ ਐਵੀਡੈਂਸ ਹੈਗਾ ਉਹਦਾ ਹਾਂਜੀ ਹੈ ਅੱਛਾ ਜੀ ਹਾਂਜੀ ਅਤੇ ਕੀ ਕਿਹਾ ਗਿਆ ਤੁਹਾਨੂੰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਕਾਰਵਾਈ ਕਰਾਂਗੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਮੈਂ ਕਿਹਾ ਮੈਨੂੰ ਪਤਾ ਕਿ ਤੁਹਾਡੇ ਤਾਂ ਹੀ ਉਹਨਾਂ ਦੀ ਅਪਰੋਚ ਹੈ ਕਿ ਤੁਸੀਂ ਕਾਰਵਾਈ ਨਹੀਂ ਕਰੋ ਤੁਹਾਨੂੰ ਫਿਰ CPO ਵਿੱਚ ਹਾਜ਼ਰ ਹੋਣ ਦੀ ਕੀ ਲੋੜ ਪੈ ਗਈ ਅੱਜ ਮੈਨੂੰ ਇਹੀ ਲੋੜ ਪੈ ਗਈ ਕਿ ਮੈਨੂੰ ਕੱਲ੍ਹ ਰਾਤ ਤੋਂ ਵੀ ਮੇਰੀ ਬੇਟੀ ਦੇ ਵਿੱਚ ਨਾ ਮਤਲਬ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਕਿਤੇ ਨੇ ਸਾਡੇ ਨੇ ਘਰ ਪੁਲਿਸ ਭੇਜੀ ਗਈ ਨਜਾਇਜ਼ ਤਾਂ ਇਸ ਗੱਲ ਕਰਕੇ ਮਤਲਬ ਮੈਨੂੰ ਇੱਥੇ ਆਉਣ ਦੀ ਕਿਉਂਕਿ ਮੇਰੇ ਅਸਲ ਦੇ ਵਿੱਚ ਇਹ ਕਰਦੇ ਨੇ ਸਾਡੀ ਗਲੀ ਦੇ ਵਿੱਚ ਵੀ ਇੱਕ ਬੰਦੇ ਦੀਆਂ ਇਹਨਾਂ ਨੇ ਲੱਤਾਂ ਵਢਵਾ ਦਿੱਤੀਆਂ ਸੀਗੀਆਂ ਪੂਰਾ ਲੁਧਿਆਣਾ ਸ਼ਹਿਰ ਜਾਣਦਾ ਇਸ ਗੱਲ ਨੂੰ ਇੱਕ ਵਾਰ ਆਪਣੀ ਉੱਤੇ ਨਜਾਇਜ਼ ਗੋਲੀ ਚਲਵਾਈ ਇਹਨਾਂ ਨੇ ਨਜਾਇਜ਼ ਅਸਲੇ ਤੋਂ ਪਰ ਇਹਨਾਂ ਦੇ ਕੋਈ ਵੀ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੁੰਦੀ ਮੈਨੂੰ ਨਹੀਂ ਪਤਾ ਇੱਦਾਂ ਦੀ ਹਰਕਤਾਂ ਕਦੇ ਪਹਿਲਾਂ ਵੀ ਹੋਈਆਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ ਜਾਂ ਕੁਛ ਇਸ ਤਰ੍ਹਾਂ ਦਾ ਤੁਹਾਡੇ ਨਾਲ ਪਹਿਲਾਂ ਵੀ ਨਜ਼ਰ ਆਇਆ ਤੁਹਾਨੂੰ ਕਦੇ ਕੁਛ ਪਹਿਲਾਂ ਵੀ ਹੋਇਆ ਸੀ ਜੀ ਇੱਕ ਵਾਰ ਇਹਨਾਂ ਨੂੰ ਮੈਂ ਕਿਹਾ ਸੀਗਾ ਕਿ ਕਿਸੇ ਗੱਲ ਤੋਂ ਇਹਨਾਂ ਦੇ ਲੇਡੀਜ਼ ਲੂਡੀਜ਼ ਦੇ ਕਈਆਂ ਦੇ ਫੋਨ ਆਉਂਦੇ ਸੀ ਤਾਂ ਮੈਂ ਇਹਨਾਂ ਦਾ ਫੋਨ ਫੜ ਲਿਆ ਸੀ ਉਸ ਟਾਈਮ ਵੀ ਮੈਂ ਨੂਰਪੁਰ ਬੇਟ ਜਾ ਰਹੀ ਸੀ ਤਾਂ ਮੇਰੇ ਪਿੱਛੋਂ ਦੀ ਆ ਕੇ ਕਿਸੇ ਨੇ ਗੱਡੀ ਮਾਰੀ ਸੀ ਮੈਂ ਬਹੁਤ ਮੁਸ਼ਕਲ ਨਾਲ ਬਚੀ ਸੀ ਉਸ ਟਾਈਮ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਹੋਇਆ ਸੀ ਅਤੇ ਇਸ ਵਕਤ ਤੁਸੀਂ ਮੰਗ ਕੀ ਕਰਦੇ ਹੋ ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ
वाहेगुरु जी का खालसा वाहेगुरु जी की फतेह। चीमा साहब एक सिमरन कौर की लेडी हैगी है जिहड़ी कि तुहाडे ते इल्जाम लगा रही है ले आ जी ये जिहड़ी बीबी है ये तकरीबन इहदे नाल मेरी जान पछाण 15 साल के करीब है। ये बीबी दे अनेक केसां दे विच मैं साथ दिता। ये बीबी दे मेरे पता नहीं किन्ने कु पैसे जड़े आ मैं कापी ते लिखे आ जड़े ने मेरे देने आ। ये बीबी इदां दी आ इहदे को हजारां रिकॉर्डिंगां मेरिया ब्लैकमेल करन दी आ जिहदे नाल ये सोचती आ भी बंदे नूं ब्लैकमेल किया जाए क्योंकि ये जिहड़ी कह रही है ना अज इहने मेरे ते इल्जाम लाया ये पहला इन्हें इहदा घर वाला भुपिंदर सिंह वो जिहड़ा राजस्थान रहिंदा उहदे उत्ते भी इन्हें इल्जाम अपनी बेटी का ही लाता सी सकी बेटी का सके बाप से क्योंकि वो बंदे का फोन नंबर मेरे को हैगा अगर प्रशासन कहूगा तो मैं फोन नंबर से गल भी करा दूँ। पर चीमा साहब तुम कहने भी रिकॉर्डिंग है ब्लैकमेल कर जे ब्लैकमेल बंदे ताही किया जाता ना जब बंदा डिफाल्टर हो गल है जी जदों मेरा ये घर अक्सर ही जान आने से तो यदि नीयत इतें टिकी सी भी इनू किदा किड़े ढंग मतलब ब्लैकमेल किया जाए जिहड़ा ये लड़की का मेरे ते इल्जाम ला रही है मेरा ख्याल है भी लड़की उदों वो नक भी नहीं सी पहुँच सकती जदों का इन्होंने घर ते आउण जाण मेरा बाकी ਇਹ ਜਨਾਨੀ ਜਿਹੜੀ ਬੇਬੁਨਿਆਦ ਲਾਉਂਦੀ ਹੈ ਨਾ ਇਹ ਸਾਡੀ ਬੇਬੁਨਿਆਦ ਤੁਸੀਂ ਗੱਲ ਕਰ ਰਹੇ ਹੋ ਚੀਮਾ ਸਾਹਿਬ ਉਹਦਾ ਕਹਿਣਾ ਸਪਸ਼ਟ ਉਹਨੇ ਇਹ ਗੱਲ ਕਹੀ ਹੈ ਕਿ 2010 ਤੋਂ ਲੈ ਕੇ 2023 ਤੱਕ ਮੇਰੇ ਨਾਲ ਅਵੈਧ ਸੰਬੰਧ ਸੀਗੇ ਚੀਮਾ ਜੀ ਦੇ ਜਿਹੜੇ ਕਿ ਤੁਸੀਂ ਅੰਮ੍ਰਿਤਸਰ ਅਕਾਲੀ ਦਲ ਦੇ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਹੋ ਗੱਲ ਇਹ ਆ ਜੀ ਉਹ ਕੋਈ ਨਾਬਾਲਗ ਜਿਹਦੇ ਨਾਲ ਮੇਰੇ ਅਵੈਧ ਸੰਬੰਧ ਬਣ ਗਏ ਉਹ 4 ਬੱਚਿਆਂ ਦੀ ਮਾਂ ਆ ਉਹਦੀ ਵੱਡੀ ਬੇਟੀ ਜਿਹੜੀ ਆ ਉਹ ਮੇਰੇ ਖਿਆਲ 27 ਸਾਲ ਦੀ ਆ ਉਹ ਕੋਈ ਉਹ ਜੇ ਹੁਣ ਮੰਨ ਲਿਆ ਜਾਏ ਮੇਕਅਪ ਕਰਕੇ ਉਹ ਆਪਣੇ ਆਪ ਨੂੰ ਉਮਰ ਛੋਟੀ ਦੱਸਦੀ ਫਿਰੇ ਉਹ ਕਿ ਨਾਬਾਲਗ ਤਾਂ ਹੈ ਨਹੀਂ ਉਹਦੀ ਮੇਰਾ ਖਿਆਲ 45 ਸਾਲ ਉਮਰ ਆ ਉਹ ਜਨਾਨੀ ਜਿਹੜੀ ਆ ਅਵੈਧ ਸੰਬੰਧ ਕੀ ਗੱਲ ਮੈਂ ਕੋਈ ਜ਼ਬਰਦਸਤੀ ਕਰਦਾ ਸੀ ਉਹਦੇ ਨਾਲ ਅਵੈਧ ਸੰਬੰਧ ਇਹ ਤਾਂ ਐਲੀਗੇਸ਼ਨ ਜੋ ਮਰਜ਼ੀ ਇਹ ਜਿਹੜੇ ਇਹ ਆਦਤਾਂ ਜਦੋਂ ਬੰਦੇ 'ਤੇ ਕਿਸੇ ਦੇ ਪੈਸੇ ਹੜੱਪਣੇ ਆ ਜਾਂ ਕਿਸੇ ਨੂੰ ਬਲੈਕਮੇਲ ਕਰਨਾ ਤਾਂ ਉਹਦੇ 'ਤੇ ਇਲਜ਼ਾਮ ਲਾ ਦਿਓ। ਉਹਨੇ ਗੱਲ ਇਹ ਵੀ ਕੀਤੀ ਸੀ 19 ਤਰੀਕ ਦਾ ਜਿਹੜਾ ਮੈਂ ਜਿਹੜੀ ਗੱਲ ਦੱਸ ਰਿਹਾ ਉਹਦੀ ਲੜਕੀ ਦੀ ਉਹ ਕਹਿੰਦੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕਿਹੜੀ ਲਫ਼ਜ਼ਾਂ ਦੇ ਵਿੱਚ ਚੀਮਾ ਸਾਹਿਬ ਨੇ ਮੇਰੀ ਕੁੜੀ ਨੂੰ ਕਿਹਾ ਵਾ ਵੀ ਮੇਰੇ ਨਾਲ ਪਹਿਲਾਂ ਸੰਬੰਧ ਬਣਾ। ਗੱਲ ਇਹ ਆ ਜੀ ਜਦੋਂ ਕਿਸੇ ਨੇ ਕਿਸੇ 'ਤੇ ਇਲਜ਼ਾਮ ਲਾਉਣਾ ਇਲਜ਼ਾਮ ਤਾਂ ਅਗਲਾ ਕਰਾਉਣਾ ਇਲਜ਼ਾਮ ਹੀ ਲਾਊਗਾ ਨਾ। ਮੈਂ ਬਜ਼ੁਰਗ ਬੰਦਾ ਦੇਖੋ ਤੁਸੀਂ ਅਤੇ ਮੈਂ ਇਹਨੂੰ ਤਾਂ ਇਲਜ਼ਾਮ ਲਾਉਣ ਲੱਗੇ ਇਹਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਇਹੋ ਜਿਹੇ ਇਲਜ਼ਾਮ ਜਿਹੜੇ ਆ ਨਹੀਂ ਇਹ ਜਿਹੜੀ ਗੱਲਾਂ ਨੇ ਨਾ ਇਹ ਬੇਬੁਨਿਆਦ ਗੱਲਾਂ ਇਹ ਚਲੋ ਜਦੋਂ ਮੈਨੂੰ ਪ੍ਰਸ਼ਾਸਨ ਪੁੱਛੂਗਾ ਉੱਥੇ ਮੈਂ ਜਵਾਬ ਦੇ ਦੂੰ। ਚੀਮਾ ਸਾਹਿਬ ਤੁਸੀਂ ਮੈਰਿਡ ਹੋ? ਬਿਲਕੁਲ ਮੈਰਿਡ ਹਾਂ ਜੀ। ਇਹ ਦੱਸੋ ਤੁਹਾਨੂੰ ਪਤਾ ਸੀ ਉਹਦਾ ਘਰ ਵਾਲਾ ਹੈਗਾ ਵਾ ਫਿਰ ਤੁਸੀਂ ਤੁਹਾਨੂੰ ਪਤਾ ਸੀ ਉਹਦਾ ਘਰ ਵਾਲਾ ਹੈਗਾ ਉਹਦੇ ਬਾਵਜੂਦ ਵੀ ਤੁਸੀਂ ਸੰਬੰਧ ਰੱਖੇ ਉਹਦੇ ਨਾਲ? ਗੱਲ ਇਹ ਆ ਜੀ ਜਿਹੜੀਆਂ ਇਹ ਜਨਾਨੀਆਂ ਨੇ ਨਾ ਇਹ ਜਦੋਂ ਕਿਸੇ ਨੂੰ ਗੇਟ 'ਚ ਲੈਣਾ ਵੇਖੋ ਮੈਂ ਤਾਂ ਜ਼ਿਲ੍ਹਾ ਪ੍ਰਧਾਨ ਹਾਂ ਅਤੇ ਇਹਨਾਂ 'ਤੇ ਉੱਥੇ ਰੌਲਾ ਸੀ ਰੌਲੇ 'ਚ ਮੈਨੂੰ ਬੁਲਾਇਆ ਉੱਥੇ ਇਹਨਾਂ ਨੇ ਕਈ ਵਾਰੀ ਰੋਜ਼ ਉਦੋਂ ਬਾਅਦ ਇਹਦੇ ਮਨ 'ਚ ਕੀ ਗੱਲ ਸੀ ਹੁਣ ਮੈਂ ਤਾਂ ਨਹੀਂ ਨਾ ਕਹਿ ਸਕਦਾ। ਕਹਿਣ ਦਾ ਮਤਲਬ ਤੁਹਾਡਾ ਕੋਈ ਉਹਦੇ ਨਾਲ ਰਿਲੇਸ਼ਨ ਨਹੀਂ ਸੀਗਾ ਤੁਸੀਂ ਉਹਦਾ ਸਾਥ ਦਿੰਦੇ ਸੀ ਉਸ ਨਾਲ? ਬਿਲਕੁਲ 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 ਜਿਹੜਾ ਰਿਲੇਸ਼ਨ ਦੀ ਗੱਲ ਹੈ ਨਾ ਉਹ ਜੇ ਰਿਲੇਸ਼ਨ ਸੀਗਾ ਤਾਂ ਇਹਦੀ ਸਹਿਮਤੀ ਨਾਲ ਹੀ ਸੀ। ਅੱਛਾ। ਉਹ ਮੇਰਾ ਕੋਈ ਜ਼ਬਰਦਸਤ ਨਹੀਂ ਸੀ ਕੋਈ ਓਕੇ ਅਤੇ ਮੈਂ ਤਾਂ ਇੱਕ ਪਰਿਵਾਰ ਦੇ ਨਾਤੇ ਪਰਿਵਾਰਕ ਸੰਬੰਧ ਦੇ ਨਾਤੇ ਜਾਂਦਾ ਸੀ ਨਾ ਕਿ ਮੈਂ ਬਿਲਕੁਲ ਇਹ ਜਿਹੜੇ ਇਲਜ਼ਾਮ ਨੇ ਇਹ ਬੇਬੁਨਿਆਦ ਹੈ ਕਿਉਂਕਿ ਇਹਨੇ ਇੱਕ ਵਾਰੀ ਮੇਰੇ 'ਤੇ ਪਹਿਲਾਂ ਵੀ ਇਹ 2015 'ਚ ਇੱਕ ਐਲੀਗੇਸ਼ਨ ਲਾਤਾ ਸੀ ਦਰਖਾਸਤ ਦਿੱਤੀ ਸੀ ਵੀ ਮੇਰੀ ਲੜਕੀ ਨਾਲ ਇਹਨੇ ਛੇੜਛਾੜ ਕੀਤੀ ਆ ਉਸ ਤੋਂ ਬਾਅਦ ਇਹਨੇ ਮਾਫ਼ੀ ਮੰਗੀ ਉਹ ਮੈਂ ਲਿਖਤੀ ਰੂਪ 'ਚ ਉਹ ਮੈਂ ਲੱਭ ਕੇ ਉਹ ਦਿਖਾ ਦੂੰ ਪ੍ਰਸ਼ਾਸਨ ਉਹ ਨੋਟਰੀ ਤੋਂ ਟੈਸਟ ਕਰਾ ਕੇ ਦਿੱਤਾ ਇਹਨੇ ਮੈਨੂੰ। ਜਦੋਂ ਚੀਮਾ ਸਾਹਿਬ 2015 ਦੀ ਗੱਲ ਕਰਦੇ ਤੁਹਾਨੂੰ ਤਾਂ ਉਸ ਟਾਈਮ ਹੱਥ ਲੱਗ ਜਾਣੇ ਚਾਹੀਦੇ ਸੀਗੇ? ਉਹ ਉਸ ਤੋਂ ਬਾਅਦ ਜੀ ਉਹ ਸਾਡੇ ਮੈਂ ਤੁਹਾਨੂੰ ਦੱਸਣ ਡਿਆ ਵੀ ਇਹ ਜਿਹੜੇ ਆ ਇਹ ਜਨਾਨੀਆਂ ਦੇ ਚਰਿੱਤਰ ਹੁੰਦੇ ਆ ਵੀ ਜਦੋਂ ਵੀ ਆਪਾਂ ਨਹੀਂ ਜਾਣਾ ਚਾਹੁੰਦੇ ਤਾਂ ਵੀ ਉਹ ਕਿਸੇ ਨਾ ਕਿਸੇ ਗੇੜ 'ਚ ਇਹਨਾਂ ਉਹ ਬੰਦੇ ਨੂੰ ਜਿਹੜਾ ਵੀ ਮਤਲਬ ਇਹਨਾਂ ਲੈ ਲੈਣਾ ਇਹ ਜਿਹੜੀ ਚੀਜ਼ ਆ ਇਹ ਮੈਂ ਤੁਹਾਨੂੰ ਦੱਸਾਂਗਾ ਇਕੱਲਾ ਮੇਰੇ 'ਤੇ ਥੋੜ੍ਹਾ ਇਲਜ਼ਾਮ ਲਾਇਆ ਲੜਕੀ ਦਾ ਉੱਥੇ ਇੱਕ ਗਿਰਧਾਰੀ ਲਾਲ ਆ ਉਹ ਗਿਰਧਾਰੀ ਲਾਲ ਦੇ ਮੁੰਡੇ 'ਤੇ ਲਾਤਾ ਉਹ ਵੀ ਉਹਨੇ ਮੇਰੀ ਲੜਕੀ ਨੂੰ ਛੇੜਿਆ ਇੱਕ ਹੋਰ 'ਤੇ ਲਾਇਆ ਇਹ ਤਾਂ ਕਈਆਂ 'ਤੇ ਲਾਇਆ ਇਲਜ਼ਾਮ ਇਹਨੇ ਬੀਬੀ ਨੇ ਵੀ ਮੇਰੇ ਲੜਕੀ ਨੂੰ ਹੁਣ ਲੜਕੀ ਇੱਕ ਆ ਜਿਹੜਾ ਅੱਜ ਮੈਨੂੰ ਪਤਾ ਲੱਗਾ ਗੁਰਚਰਨ ਨਾਲ ਸੀ ਇਹ ਗੁਰਚਰਨ 'ਤੇ ਲਾਇਆ ਸੀ ਇਹਨੇ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਦਿੱਤੀ ਆ ਵੀ ਮੇਰੇ ਨਾਲ ਛੇੜਛਾੜ ਕੀਤੀ ਉਹ ਮੈਂ ਪਾਰਟੀ 'ਚ ਸ਼ਾਮਿਲ ਕੀਤਾ ਸੀ ਬਾਅਦ 'ਚ ਮੈਂ ਕੱਢਤਾ ਇਹ ਬੀਬੀ ਵੀ ਸਾਡੀ ਸੀਗੀ ਇਹ ਜ਼ਿਲ੍ਹੇ ਦੀ ਪ੍ਰਧਾਨ ਸੀਗੀ ਪਾਰਟੀ ਨੇ ਬਣਾਈ
पर इन्हें भी यही जिहड़ा इन्हें इल्जाम लाया वह आप करांगे पुलिस अपना जो मैं अफसर बुलाउणगे उत्थे देवांगे जवाब। ये दसो सानू जिहड़ा कि तुसीं जिन्हें इल्जाम लग रहे बेबुनियाद लग रहे है। बिल्कुल बेबुनियाद इल्जाम ने जी, आप पाक साहब हाँ, मैं जिले का जथेदार हाँ। इस गल का तुहाडे जिहड़े सिमरत सिंह मान साहब ने उन्हां नूं पता वा जिहड़े मोहदवार? नहीं, उन्हां नूं दस देंगे, उन्हां नूं दस देवांगे। इन्हां बीबी का कहना सीगा वी असीं कॉल कीती सीगी पर उन्हां स्विच ऑफ सीगा ते साडी गल नहीं हुई सी, पर उन्हां दी नॉलेज विच है मामला है, ये बीबी का कहना। नॉलेज जिहड़ी गल है, नॉलेज तां आपां किसे दी वी लिया सकने आ, पर सच्चाई तां तां ही पता लगूगा जदों मैं सामने जाऊँगा। वो आपां प्रधान साहब नाल गल करांगे, बिल्कुल दुध दा दुध ते पानी दा पानी होऊ, जिन्ने गलती कीती है वह बख्शिया नहीं जाऊ। मैं तो यो कहना चाहना भी अपना परिवार जिहड़ा उहदे वर्गी रीस नहीं, इहो जिहे जे मदद आपां किसे दी करदे आ, मैं तो दुनिया नूं भी कहना कि उन्होंने इल्जाम तुहाडे ते इदां घटिया लाउणा जिहड़ा तुसीं समाज च जवाब देना भी तुहाडे लई औखा हो जाणा। जिस तरह कि आप चिमल साहब ने गलबात की है, जी बीबी सिमरन कौर ने उन्होंने भी गलबात की है, वह कहना यह सगा कि 2010 तो लैके 2023 तक कि मेरे न चिमल साहब के संबंध से, पर इन्हों का कहना यह है कि जोड़े इल्ज़ाम ने बेबुनियाद लग रहे। हाँ, वक्त वक्त तौर पर मैं मदद जरूर करता सी, किसी कोई परेशानी होंगी या किसी तरह, क्योंकि साड़ी पार्टी ना संबंधित ही सूँ जाना पैदा सी, जो कि चिमल साहब का कहना वा। बाकी सच्चाई की है यह तो वक्त ही दसेगा। इस तरह की अपडेट तुम होर भी दे देंगे। वेख दो लुधियाना लाइव।